सत श्री अकाल जी, मैं सुखप्रीत सिंह वेलकम करदा तुहाडा सारिआं दा अपने यूट्यूब चैनल पर। तो अज तुहानूं लैके चलदे हां साडे पिंड मनाल तो मरेरकोटले, जिहड़ा कि मिनी पाकिस्तान मरेरकोटला, जिहड़ा कि साडे पिंड तों 22 किलोमीटर दूर आ। तो आज साडे पिंड दी लेक ते चलदे हांगे इत्थों साडे पिंडों मरेरकोटले। रोडवेज दे विच आपां चढ़ गए, गड्डी भरी हुई है फ्री वाली सवारियां नाल, जिहड़ा कि अपनियां मावां भैणां नाल, तो फ्री का सफर इंजॉय कर दिया ने वीडियो फुल। पर आप पैसे दिते नहीं गए, 30 रुपये साढ़े पिंड लगे ने मरेरकोटले के। मरेरकोटले का बस अड्डा सवेर का टाइम होने करके थोड़ा जहा खाली है, पर जिमें जिमें दिन अगे वधूगा भीड़ बहुत बढ़ जाती है। इतने फंक्शन सफाई का ज़्यादा प्रबंध है नहीं, क्योंकि ये नाल ही बहुत बड़े एरिए गंद पिया है। कैप्टन का कहते धन्यवाद का पोस्टर लगे हुए कि मरेरकोटले पंजाब का तीवां जिला बनाता, तीवां। सामने जी तुसी बिल्डिंग देख रहे हो कि वह है जी मरेरकोटले की शान आन ते बान, मरेरकोटले की मस्जिद है। जिहड़ा बंदा कहते मरेरकोटले ये बस स्टैंड ते आया, उन्हें यह मस्जिद तो जरूर देखी हो, जे देखी हो तो उन्हें वधिया भी लगी होगी। तो मस्जिद की मेन एंट्रेंस हैगी, पर ज़्यादा बंद ही रहती है। तो ये खब्बी साइड तो दरवाजा है, उतों भी ज़्यादातर लोग अंदर जाते हैं। सवेर का टाइम होने करके दुकाना ज़्यादातर बंद पईआं नेगियां, तो जेडे कोई काम कार वाले बंदे ने आपके काम कार जाते हैं। तो इतने थोड़ा अगे चल के एक चीज़ दिखाने जितों थोड़ा ऐ जमा फील आऊगा भी पाकिस्तानी आ गई। क्या आती है ना फील जमा पाकिस्तान की, समझ तो आई नहीं पर की लाया से बाई ने, पर जो कोई भी लाया वधिया सी, रब का नाम ही सी मेरे हिसाब न, रब का नाम ही लै रहे जी। म्यूजिक के सुन बहुत वधिया लग्या। तो दुकाना पहला भी थोड़ा दसिया, सवेर का टाइम होने करके बंद ने। तो आ गऊ माता जी आ रहे ने जी सड़क के बचालो बचाल। तो आ जी मरेरकोटले गुरु तेग बहादुर साहब गुरद्वारा, तो जिहड़ा शहर के विचों विच आ। तो आ मेन एंट्रेंस आ गुरद्वारा साहब की। तो आ मेरे पैराग विच थोड़े ये थोनों दिखाना चाहता सी भी नवी इटा इतने पै चुकी ने, सड़क वधिया बन गई है, कोई चक्कर नहीं। तो आ मरेरकोटले का ली प्लाजा, जिदे सिनेमा गा, जिम है गी, होर दुकाना दुकाना ने गियाँ वधिया जन के। तो इतें जी है कहते जैन स्वीट्स आ गए ने, जेडे जशन के फेवरेट ने। तो ये आ गया जी मरेरकोटला कॉलेज, जानी कि गौरमेंट कॉलेज मरेरकोटला। तो इतों खब्बे हाथ आ जी राह जाता है, सीधा जाता गा गुरद्वारा हादा नारा साहब, उत्थे भी कदे तुहानूं लैके चलांगे वीडियो दे विच। फिलहाल अज तुहानूं लैके चलदे आ गौरमेंट कॉलेज मरेरकोटले दे अंदर। तो आ जिहड़ा पार्क तुसीं देख रहे हो, ये बिल्डिंग हैगी मरेरकोटले कॉलेज की। सवेर का टाइम होने करके ज़्यादातर स्टूडेंट टीचर तो आए नहीं गए, शहर वाले बच्चे खेड रहे हैं गे ग्राउंड दे विच। करो चलो तुसी तां इंजॉय करो। तो आ जिहड़ियां तुसीं जालियां देख रहे हो, इत्थों दी मैं 3-4 साल फीस भरदा रहा। वो जिहड़ी बारी दे विच निक्की जी मोहरी इत्थों दी फीस भरदे हुंदे सीगे,
ਬਾਕੀ ਜਿਹਦੀ ਕੋਈ ਫਰਮਾਇਸ਼ ਫਰਮੂਸ਼ ਹੁੰਦੀ ਸੀਗੀ ਉਹ ਅਗਲਾ ਉੱਧਰ ਦੀ ਜਾ ਕੇ ਭਰ ਦਿੰਦਾ ਸੀਗਾ। ਇਹ ਗੱਲ ਕਾਲਜ ਦੀ ਬਹੁਤ ਜ਼ਿਆਦਾ ਮਾੜੀ ਆ, ਵੀ ਇੱਥੇ ਫਰਮਾਇਸ਼ ਬਹੁਤ ਚੱਲਦੀ ਆ। ਜਦੋਂ ਕੋਈ ਜਾਣ ਪਛਾਣ ਵਾਲਾ ਵਾ ਉਹਦਾ ਕੰਮ ਤਾਂ ਮਿੰਟਾਂ ਸਕਿੰਟਾਂ 'ਚ ਹੋ ਜਾਂਦਾ, ਬਾਕੀ ਜਿਹਦਾ ਕੋਈ ਨਹੀਂ ਹੈਗਾ ਮੇਰੇ ਵਰਗੇ ਦਾ ਉਹ ਬਹੁਤ ਖੱਜਲ ਖੁਆਰ ਹੁੰਦਾ। ਅਤੇ ਆਹ ਬੀ ਐੱਡ ਵਾਲਿਆਂ ਦਾ ਕਾਲਜ ਹੈਗਾ, ਇਹ ਵੀ ਵਧੀਆ ਹੈਗਾ। ਅਤੇ ਕਾਲਜ ਦਾ ਯਾਨੀ ਕਿ ਵਧੀਆ ਕੰਮ, ਹਰਿਆਲੀ ਬਹੁਤ ਆ ਯਾਨੀ ਕਿ ਕਾਲਜ ਦੇ ਵਿੱਚ, ਪਾਰਕ ਪੂਰਕ ਵਧੀਆ ਨੇਗੇ, ਅਤੇ ਆਹ ਰਸਤੇ ਵੀ ਵਧੀਆ ਬਣਾ ਤੇ, ਵਧੀਆ ਇੱਟਾਂ ਉੱਟਾਂ ਜਿਹੀਆਂ ਲਾ ਕੇ। ਅਤੇ ਦਰੱਖਤ ਤੁਹਾਨੂੰ ਇੱਥੇ ਬਹੁਤ ਤਰ੍ਹਾਂ ਦੇ ਮਿਲ ਜਾਣਗੇ, ਅਤੇ ਗਰੀਨਰੀ ਬਹੁਤ ਹੈਗੀ, ਵਧੀਆ ਲੱਗਿਆ ਹੋਇਆ ਦਰੱਖਤ ਜੇ ਤੇਰੇ ਪੱਤੇ ਕਿੱਥੇ ਗਏ, ਯਾਨੀ ਕਿ ਤੁਹਾਨੂੰ ਗਰੀਨਰੀ ਕਿੰਨੀ ਕੋਈ ਘਾਟ ਨਹੀਂ ਹੁੰਦੀ, ਗਰੀਨਰੀ ਬਹੁਤ ਆ ਕਾਲਜ ਦੇ ਵਿੱਚ, ਚਾਰੇ ਪਾਸੇ ਹਰਿਆਲੀ ਹਰਿਆਲੀ ਹੈਗੀ, ਇੰਨੀ ਹਰਿਆਲੀ ਹੈਗੀ ਤੁਸੀਂ ਅੱਕ ਜਾਓਗੇ ਹਰਿਆਲੀ ਦੇਖ ਦੇਖ ਕੇ। ਚਿੜੀਆਂ ਕਾਂ ਜਾਨਵਰ ਪੰਛੀ ਬਹੁਤ ਨੇਗੇ ਅਤੇ ਕੁੱਤੇ ਬਿੱਲੇ। ਇਹ ਆ ਜੀ ਕਾਲਜ ਦੀ ਕੈਮਿਸਟਰੀ ਲੈਬ, ਜਿੱਥੇ ਮੈਂ ਤਾਂ ਕਦੇ ਦੇਖਿਆ ਨਹੀਂ ਕੋਈ ਐਕਸਪੈਰੀਮੈਂਟ ਹੁੰਦਾ, ਜ਼ਿਆਦਾਤਰ ਇੱਥੇ ਟੁੱਟਿਆ ਭੱਜਿਆ ਸਮਾਨ ਹੀ ਪਿਆ, ਜਿਹੜੇ ਉਹ ਐਕਸਪੈਰੀਮੈਂਟ ਵਾਲੇ ਹੁੰਦੇ ਨੇਗੇ, ਸੈਂਪਲ ਸੂੰਪਲ ਸਭ ਟੁੱਟੇ ਪਏ ਨੇ, ਬੈਂਚ ਬੁੰਚ ਸਭ ਖਿੰਡੇ ਪਏ ਨੇ, ਆਹ ਚਿੜੀ ਪਈ ਹੈਗੀ ਟੁੱਟੀ ਜੀ। ਅਤੇ ਆਹ ਆ ਗਈ ਕੈਮਿਸਟਰੀ ਲੈਬ 1, ਅਤੇ ਜ਼ਿਆਦਾ ਕੁਛ ਹੈ ਨਹੀਂ ਇਹਦੇ ਅੰਦਰ, ਟੁੱਟਿਆ ਭੱਜਿਆ ਸਮਾਨ ਹੀ ਹੈਗਾ। ਇੱਧਰ ਕਹਿੰਦੇ ਬਿਨਾਂ ਮਾਸਕ ਅੰਦਰ ਆਉਣਾ ਮਨਾ ਹੈ ਜੀ, ਜਿੰਦਾ ਲੱਗਿਆ ਹੋਇਆ NCC ਆਫਿਸ। ਉਹ ਸਾਹਮਣੇ ਉੱਧਰ ਗਾਂ ਪ੍ਰਿੰਸੀਪਲ ਦਾ ਆਫਿਸ ਆ, ਉਹ ਜਾਲ ਜੇ ਤੂੰ ਗਾਂ, ਅਤੇ ਉਹ ਮੈਨੂੰ ਲੱਗਦਾ ਪੇਰੈਂਟਸ ਆਪਦੇ ਬੱਚਿਆਂ ਦੀ ਐਡਮਿਸ਼ਨ ਕਰਾਉਣ ਆਏ ਹੋਏ ਨੇ। ਚਲੋ ਜਾ ਕੇ ਪੁੱਛ ਰਹੇ ਬੱਚੇ ਨੇ ਕਿਹੜੀ ਕਲਾਸ ਦੇ ਵਿੱਚ ਐਡਮਿਸ਼ਨ ਕਰਾਉਣੀ ਹੈਗੀ। ਹੈਲੋ, ਇੱਕ ਮਿੰਟ, ਉਹ ਖੜ ਜਾ, ਉਹ ਭੱਜ ਹੀ ਗਿਆ, ਡਰ ਗਿਆ ਤਾਂ। ਇੱਕ ਹੋਰ ਆ, ਚਲੋ ਤੁਸੀਂ ਕਿਹੜੀ ਕਲਾਸ 'ਚ ਐਡਮਿਸ਼ਨ ਕਰਾਉਣੀ ਹੈ ਜੀ? BA 'ਚ ਕਹਿ ਲਓ ਤੁਸੀਂ। ਉਹ ਭੱਜ ਕੇ ਦੇਖ ਕੇ, ਇਹ ਅੱਗੇ ਮਰੇਕ ਕੋਟਲੇ ਦੀ ਪਾਣੀ ਵਾਲੀ ਟੈਂਕੀ ਕਾਲਜ ਦੀ, ਜਿਵੇਂ ਕਿ ਜਿੱਥੋਂ ਸਾਰੇ ਕਾਲਜ ਨੂੰ ਪਾਣੀ ਸਪਲਾਈ ਹੁੰਦਾ। ਆਹ ਵੀ ਕਮਰੇ ਨੇਗੇ ਇੱਧਰ, ਇਹ ਚਲੋ ਤੁਹਾਨੂੰ ਮੈਂ ਗੇਟ ਵਿੱਚ ਦਿਖਾ ਦਿੰਦਾ, ਉਹ ਤਾਂ ਜਿੰਦਾ ਲੱਗਿਆ ਇੱਥੋਂ ਵਿੱਚ ਮੈਂ ਦਿਖਾ ਦਿੰਦਾ ਕੀ ਹੁੰਦੇ ਨੇ। ਅਤੇ ਆਹ ਇੱਕੋ ਸਟੇਜ ਹੈਗੀ ਕਾਲਜ ਦੀ, ਇੱਥੇ ਜ਼ਿਆਦਾਤਰ ਫੰਕਸ਼ਨ ਔਰਗਨਾਈਜ਼ ਹੁੰਦੇ ਨੇਗੇ। ਅਤੇ ਇੱਧਰ ਹੀ ਇੱਕ ਹੋਲ ਹੈਗਾ, ਜਿੱਥੇ 3 ਸਾਲਾਂ 'ਚ ਮੇਰੀ ਇੱਕ ਕਲਾਸ ਜਿਹੜੀ ਕਮਰੇ 'ਚ ਲੱਗਦੀ ਸੀ ਬਸ, ਉਹ ਆਈ 'ਚ ਲੱਗਦੀ ਸੀ, ਆਹ ਸਾਹਮਣੇ ਵਾਲੀ 'ਚ। ਬਾਕੀ ਸਾਰੀਆਂ ਕਲਾਸਾਂ ਸਾਡੀਆਂ BA ਦੀਆਂ ਹੋਕੀ ਗਰਾਊਂਡ ਦੇ ਵਿੱਚ ਲੱਗਦੀਆਂ ਸੀ, ਉਹ ਵੀ ਤੁਹਾਨੂੰ ਹੋਕੀ ਗਰਾਊਂਡ ਵੀ ਦਿਖਾਉਣਾ ਜਾ ਕੇ ਅੱਗੇ। ਆਹ ਕਾਲਜ ਦਾ ਹੋਕੀ ਗਰਾਊਂਡ ਆ, ਜਿੱਥੇ BA ਵਾਲਿਆਂ ਦੀਆਂ ਕਲਾਸਾਂ ਲੱਗਦੀਆਂ ਸੀਗੀਆਂ, ਜਵਾਕਾਂ ਨੂੰ ਘਰ 'ਤੇ ਬਿਠਾ ਲੈਂਦੇ ਸੀਗੇ, ਅਤੇ ਆਪ ਟੀਚਰ ਆ ਥੜਿਆਂ ਜਾਂ 'ਤੇ ਬਹਿ ਕੇ ਪੜ੍ਹਾ ਕੇ ਤੁਰ ਜਾਂਦੇ ਸੀਗੇ। ਅਤੇ ਆਹ ਇੱਥੇ ਪੰਜਾਬੀ ਡਿਪਾਰਟਮੈਂਟ ਆ, ਇੰਗਲਿਸ਼ ਡਿਪਾਰਟਮੈਂਟ ਆ, ਅਤੇ ਇੱਥੇ ਪੌੜੀਆਂ ਪੌੜੀਆਂ 'ਤੇ ਕਲਾਸਾਂ ਜਿਹੀਆਂ ਲਾਈ ਜਾਂਦੇ ਸੀਗੇ। ਅਤੇ ਆਹ ਜਿਹੜਾ ਦਰਖਤ ਹੈਗਾ, ਚਾਹੇ ਸਟੂਡੈਂਟ ਪੁਰਾਣਾ ਚਾਹੇ ਨਵਾਂ, ਜਿਹੜਾ ਵੀ ਆ ਮਰੇਕੋਟ ਵਾਲੇ ਗੌਰਮੈਂਟ ਕਾਲਜ ਦੇ ਵਿੱਚ ਲੱਗਿਆ, ਉਹ ਇਹ ਦਰਖਤ ਦੀ ਛਾਵੇਂ ਜ਼ਰੂਰ ਬੈਠਾ ਹੋਊਗਾ। ਅਤੇ ਇਹ ਵੀ ਇੱਕ ਇੰਪੋਰਟੈਂਟ ਪਾਰਟ ਆ ਮਰੇਕੋਟਲੇ ਕਾਲਜ ਦਾ, ਅਤੇ ਬੱਚਿਆਂ ਦੀ ਲਾਈਫ ਦਾ ਜਿਹੜੇ ਮਰੇਕੋਟਲੇ ਕਾਲਜ ਦੇ ਵਿੱਚ ਪੜ੍ਹੇ ਨੇਗੇ। ਆਹ ਜਿਹੜੀ ਤੁਸੀਂ ਬਿਲਡਿੰਗ ਦੇਖ ਰਹੇ ਹੋ, ਮਰੇਕੋਟਲੇ ਕਾਲਜ ਦੀ ਲਾਇਬ੍ਰੇਰੀ ਆ, ਜਿੱਥੇ ਤੁਹਾਨੂੰ ਬਹੁਤ ਸਾਰੀਆਂ ਕਿਤਾਬਾਂ ਮਿਲ ਜਾਣਗੀਆਂ ਪੁਰਾਣੀਆਂ ਨਵੀਆਂ, ਅਤੇ ਨਿਊਜ਼ ਪੇਪਰ ਤੁਹਾਨੂੰ ਬਹੁਤ ਤਰ੍ਹਾਂ ਦੇ ਮਿਲ ਜਾਣਗੇ, ਉਰਦੂ ਵਾਲੇ ਨਿਊਜ਼ ਪੇਪਰ ਮਿਲ ਜਾਣਗੇ, ਇੰਗਲਿਸ਼ ਵਾਲੇ ਮਿਲ ਜਾਣਗੇ, ਹਿੰਦੀ ਵਾਲੇ ਮਿਲ ਜਾਣਗੇ, ਪੰਜਾਬੀ ਵਾਲੇ ਮਿਲ ਜਾਣਗੇ। ਸੋ ਤੁਸੀਂ ਆ ਕੇ ਇੱਥੇ ਨਿਊਜ਼ ਪੇਪਰ ਰੀਡ ਕਰ ਸਕਦੇ ਹੋਗੇ, ਅਤੇ ਨਿਊਜ਼ ਦੇ ਵਿੱਚ ਇਨ ਟੱਚ ਰਹਿ ਸਕਦੇ ਹੋ। ਅਤੇ ਡਿਸਪੈਂਸਰੀ ਆ ਜਿੱਥੇ ਕੋਈ, ਮੈਂ ਤਾਂ ਡਾਕਟਰ ਦੇਖਿਆ ਅੱਜ ਕੱਲ੍ਹ ਅੱਜ ਤੱਕ ਬੈਠਾ 3 ਸਾਲਾਂ 'ਚ, ਅਤੇ ਨਾ ਕੋਈ ਦਵਾਈ ਮਿਲੀ ਹੈਗੀ ਇੱਥੇ ਕਿਸੇ ਜਵਾਕ ਨੂੰ।
ਤੇ ਇੱਧਰ ਜਿੰਮ ਆ ਗਈ ਤੇ ਸੱਜੇ ਹੱਥ ਗੇਟ ਆ ਜਿਹੜਾ ਇੱਦੋਂ ਗਾਹ ਲੱਗ ਕੇ ਗਰਾਊਂਡ ਹੈਗਾ ਕ੍ਰਿਕਟ ਦਾ ਗਰਾਊਂਡ ਆ ਅਤੇ ਰਨਿੰਗ ਆ ਜਿੰਮ ਦੇ ਵਿੱਚ ਤੁਹਾਨੂੰ ਮੈਂ ਤਾਣੇ ਲੈ ਕੇ ਗਿਆ ਅਤੇ ਕੁੜੀਆਂ ਪ੍ਰੈਕਟਿਸ ਕਰਦੀਆਂ ਸੀਗੀਆਂ ਅਤੇ ਗਰਾਊਂਡ ਆ ਇੱਧਰ ਸੱਜੇ ਹੱਥ ਉੱਥੇ ਰਨਿੰਗ ਲਈ 400 ਮੀਟਰ ਦਾ ਟਰੈਕ ਆ ਅਤੇ ਕ੍ਰਿਕਟ ਦਾ ਆ ਸ਼ੈੱਡ ਹੈਗਾ ਜੋ ਕਿ ਧੁੱਪ ਦੇ ਵਿੱਚ ਕੋਈ ਟੂਰਨਾਮੈਂਟ ਹੁੰਦਾ ਇੱਥੇ ਬੈਠ ਕੇ ਦਰਸ਼ਕ ਟੂਰਨਾਮੈਂਟ ਦਾ ਆਨੰਦ ਮਾਣ ਸਕਦੇ ਨੇ ਅਤੇ ਆ ਬਾਸਕਿਟਬਾਲ ਗਰਾਊਂਡ ਹੈ ਅਤੇ ਬਲੋ ਅੱਗੇ ਚਿੜੀ ਬੱਲੇ ਦਾ ਗਰਾਊਂਡ ਆ ਅਤੇ ਮਰੇਕੁਟਲਾ ਜਿਹੜੀ ਗੱਲ ਤੋਂ ਜਾਣਿਆ ਜਾਂਦਾ ਹੈ ਉਹ ਹੈ ਮਰੇਕੁਟਲੇ ਦੀ ਸਬਜ਼ੀ ਮੰਡੀ ਅਤੇ ਆਹ ਹੈ ਮਰੇਕੁਟਲੇ ਦੀ ਸਬਜ਼ੀ ਮੰਡੀ ਅਤੇ ਤੁਹਾਨੂੰ ਸਬਜ਼ੀ ਮੰਡੀ ਦੇ ਵਿੱਚ ਲੈ ਕੇ ਚੱਲਦੇ ਹਾਂ। ਸਾਡੇ ਏਰੀਏ ਦੇ ਵਿੱਚ ਜਿਹਦੇ ਕੋਈ ਵਿਆਹ ਸ਼ਾਦੀ ਜਾਂ ਕੋਈ ਪ੍ਰੋਗਰਾਮ ਹੁੰਦਾ ਜ਼ਿਆਦਾਤਰ ਸਬਜ਼ੀ ਮਰੇਕੁਟਲੇ ਤੋਂ ਹੀ ਜਾਂਦੀ ਹੈਗੀ। ਵਧੀਆ ਸਬਜ਼ੀ ਇੱਥੇ ਮਿਲ ਜਾਂਦੀ ਹੈ ਘੱਟ ਰੇਟ 'ਤੇ, ਸੋ ਜ਼ਿਆਦਾ ਲੋਕ ਪ੍ਰੈਫਰ ਕਰਦੇ ਨੇਗੇ ਇੱਥੇ ਮੋਰਨਿੰਗ ਟਾਈਮ ਆਉਂਦੇ ਨੇਗੇ ਅਤੇ ਵਧੀਆ ਸਬਜ਼ੀ ਲੈ ਜਾਂਦੇ ਨੇ ਘੱਟ ਰੇਟਾਂ 'ਤੇ। ਬਾਕੀ ਸਬਜ਼ੀ ਤਾਂ ਸਾਰਾ ਦਿਨ ਮਿਲ ਜਾਂਦੀ ਹੈ ਜਿਹੜੀ, ਪਰ ਸਵੇਰ ਸਵੇਰ ਦੇ ਟਾਈਮ ਸਸਤੀ ਮਿਲ ਜਾਂਦੀ ਹੈ, ਵਧੀਆ ਫਰੈਸ਼ ਚੀਜ਼ ਮਿਲ ਜਾਂਦੀ ਹੈਗੀ, ਸੋ ਲੋਕ ਜ਼ਿਆਦਾ ਪ੍ਰੈਫਰ ਕਰਦੇ ਨੇ ਮੋਰਨਿੰਗ ਟਾਈਮ। ਸੋ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਹਾਂਗੇ ਹੁਣ ਕਿੰਨੀ ਕੁ ਭੀੜ ਹੈਗੀ ਅਤੇ ਕਿਹੜੀਆਂ ਕਿਹੜੀਆਂ ਸਬਜ਼ੀਆਂ ਅਵੇਲੇਬਲ ਨੇਗੀਆਂ ਸਬਜ਼ੀ ਮੰਡੀ ਦੇ ਵਿੱਚ। ਭੀੜ ਹਜੇ ਵੀ ਬਹੁਤ ਹੈਗੀ, ਜਾਣੀ ਕਿ ਟਾਈਮ ਕਾਫੀ ਜ਼ਰੂਰ, ਵੈਸੇ ਤਾਂ ਸਵੇਰ ਦੇ ਟਾਈਮ ਆ ਹੁਣ ਵੀ, ਅਤੇ ਸਬਜ਼ੀਆਂ ਬਹੁਤ ਪ੍ਰਕਾਰ ਦੀਆਂ ਮਿਲ ਜਾਣਗੀਆਂ ਤੁਹਾਨੂੰ। ਜਿਹੜੀ ਪੰਜਾਬ 'ਚੋਂ ਸਬਜ਼ੀ ਨਹੀਂ ਮਿਲਦੀ ਉਹ ਮਰੇਕੁਟਲੇ 'ਚੋਂ ਮਿਲ ਜੂਗੀ, ਕੋਈ ਵੀ ਰੁੱਤ ਹੋਵੇ ਕੋਈ ਵੀ ਫਲ ਫਰੂਟ ਹੋਵੇ ਸਾਰਾ ਇੱਥੇ ਮਿਲ ਜੂ। ਸੋ ਵੀਡੀਓ ਅੱਜ ਦੀ ਆਪਾਂ ਕਰਦੇ ਹਾਂ ਜੀ ਇੱਥੇ ਖਤਮ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਨਾਲ ਦੀ ਨਾਲ ਬੈੱਲ ਆਈਕਨ ਨੂੰ ਦਬਾ ਕੇ ਨੋਟੀਫਿਕੇਸ਼ਨ ਵੀ ਔਨ ਕਰ ਲਿਓ ਤਾਂ ਕਿ ਸਾਡੀ ਆਉਣ ਵਾਲੀ ਅਗਲੀਆਂ ਵੀਡੀਓ ਵੀ ਤੁਹਾਡੇ ਤੱਕ ਪਹੁੰਚ ਸਕਣ। ਜੇ ਅਤੇ ਵੀਡੀਓ ਜ਼ਿਆਦਾ ਹੀ ਚੰਗੀ ਲੱਗੀ ਹੋਈ ਤਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।